नमस्कार दोस्तों, मैं थोड़ा दोस्त मनु मोड़ ते भारतीय संविधान रिलेटेड पहले आप दो वीडियो कंप्लीट कर लिया ने। पहली वीडियो विच संविधान दे भाग वन विच आने वाले चार आर्टिकलों आप कवर किया सी एंड सैकेंड वीडियो विच भारतीय संविधान विच नागरिकता रिलेटेड जिन्हें भी कानून बने से वह सारी वीडियो विच आप क्लीयर किए ने। जे तुसी इह दोवें वीडियोज़ नहीं देखी तां इस वीडियो दे एंड स्क्रीन ते मैं उन्हां वीडियोज़ दे लिंक दे दांगा, एक बार विजिट जरूर कर लियो। इस तो बाद आप नागरिकता बारे कुछ होर इस दे टाइप्स जान लें। भारतीय नागरिकता बारे तो आप पिछली वीडियो में कर चुके हैं, तो हूँ टोटल नागरिकता यानी सिटीजनशिप किन्ने तरह की होंगी इस बारे आप गल करेंगे। सब तो पहले एन आर आई की आप फुल डिटेल जान लें। एन आर आई मीनिंग की होंगे, जिमें कि आप कह दें फॉरन गया कोई बंदा तो वह एन आर आई हो गया। तो इसका पहले फुल फॉर्म की गल करिए नॉन रेसीडेंट इंडियन इसकी फुल फॉर्म होंगे। तो इसकी एग्जाम्पल की गल करिए हूँ, जिमें कि मैं 2 या 3 महीने वास्ते किसी अमेरिका या कनेडा चलिया जाना, तो कि तुम मैं एन आर आई कहोगे? नहीं। जिहड़ा कम तो कम 6 महीने तो ज़्यादा भारत तो बाहर रह रहा है, किसी विदेश में रह रहा है, तो उस व्यक्ति को आप इस रूल के अकॉर्डिंग एन आर आई मानते हैं। तो एग्जाम काफ़ी बार यह क्वेश्चन पूछा गया है कि कोई व्यक्ति किन्ने महीने तक विदेश में रहता है तो उसको एन आर आई का टैग मिलता है। तो याद रखना, आप 6 महीनों तो ज़्यादा जो रह लेंदा है तो वह एन आर आई कौन दा है। हुण एन आर आई कौन होंगे ने? जे तुसी किसी घूमन के परपज नाल फॉरन विच जाने हो, विदेश में जाने हो, तो तुसी एन आर आई नहीं हो। जे तुसी उत्थे एजुकेशन ले रहे हो या कोई जॉब रिलेटेड काम कर रहे हो तो तुहानू एन आर आई दे वजो जाना जाएगा। हुण जिहड़े इह एन आर आई होंगे जिहड़े फॉरन विच गए ने, मतलब उत्थे काम करते ने, तो यह भारत की अर्थव्यवस्था लई काफ़ी अहम होंगे ने। किवें होंगे ने? यह फॉरन विच पैसा कमाते हैं तो भारत विच अपने रिश्तेदारों नूं अपने रिलेटिवों नूं यह पैसा सेंड करते हैं, जिस तो कि भारतीय अर्थव्यवस्था नूं काफ़ी बेनीफिट मिलता है। तो करके भारतीय संविधान के अकॉर्डिंग जो भी एन आर आई विदेश तो पैसा कमा के भारत विच भेजता है, उसकी कमाई पर किसी भी तरह का इनकम टैक्स नहीं लगाया जा सकता। होर गल जी ध्यान में रखनी है, तुसी एग्जाम बारे इस बारे भी पूछ लिया जाता कई बार कि एन आर आई व्यक्तियों को वोट देने का अधिकार है, तो यस वोट देने का अधिकार होंगे। तो यह वोटिंग सिस्टम आप प्रोक्सी वोट के नाम नाल जानते हैं। यह वर्ड तुसी याद रखियो, एग्जाम बार काफ़ी बार पूछा गया एग्जाम विच, तो जिहड़े एन आर आई वोटिंग सिस्टम करते हैं तो उसनू प्रोक्सी वोट सिस्टम कहा जाता है। इस तो बाद जिमें कि तुहानू नॉर्मली पता है जे एन आर आई है हो तुसी जां कोई तुहाडा रिलेटिव है उन्हां कोल एक पासपोर्ट हुंदा है, तो उस तो बिना ना तो वह भारत के अंदर मतलब कि आ सकते हैं फॉरन तो, ना ही भारत तो बाहर जा सकते हैं। यह पासपोर्ट ही जिहड़ा भारत की नागरिकता दर्शाता है कि हाँ यह पासपोर्ट भारत का बना हुआ है, इसका मतलब यह भारत का नागरिक है। इस तो अलावा एक होंगे कि है पी आई ओ होंगे, जिसका फुल डेफिनेशन की गल करिए परसन ऑफ इंडियन ओरिजन, तरह का सिटीजन कार्ड होंगे, मतलब कि इस कार्ड थ्रू नागरिकता मिल जाती है। यह उन्हां लई हुंदा है जिमें कि कोई दो जने माता पिता फॉरन जाके रह रहे ने, है तो वह भारतीय ने, भारत के रहने वाले, बट फॉरन विच उन्हां दा काम है जां कोई होर बिजनेस चल रहा उत्थे उन्हां दा, उत्थे रहिंदे ने विदेश विच, ते उत्थे उन्हां दी संतान पैदा हो जाती है, मतलब बच्चा पैदा हुंदा, ते बच्चे नूं जिहड़ी कि उत्थे विदेश दी सिटीजनशिप मिल जाती है। उस तो बाद वह बच्चा जे भारत विच आउणा चाहे तो उसनू पी आई ओ पी जिहड़ा सिटीजन कार्ड द्वारा ही इसनों जी भारत की नागरिकता मिल जाती है। हूँ जो माता पिता तो भारतीय ने, वह फॉरन में जाके एक संतान पैदा करते हैं, तो उस बच्चे फॉरन की यानी विदेश की सिटीजनशिप मिल जाती है, तो वह भारत आते हैं, तो उन्होंने की राइट्स होंगे ने? वह भारत में आ सकते हैं, कितने भी घूम फिर सकते हैं, कोई रोक टोक नहीं होगा, जमा देसी लोगों की तरह उस उन्होंने व्यवहार किया जाएगा। पर गल की है उन्होंने हर 6 महीने जिहड़ा अपनी लोकेशन दसनी पवेगी, किसनूं दसनी पवेगी? एफ आर आर ओ यानी फॉरन रीजनल रजिस्ट्रेशन ऑफिस में अपनी लोकेशन दसनी पवेगी कि मैं इत्थे हाँ, इस टाइम इस शहर में हाँ, इंडिया के इस शहर में हाँ, तो इस काम या इस परपज़ करके मैं इस शहर में इन्ने दिन रुकांगा। इस टाइप की अपनी जिहड़ी लोकेशन इनफॉर्मेशन दसनी पैंदी है। फुल फॉर्म भी एग्जाम काफ़ी बार पूछ लिए जाते हैं, तो करके इन्हों सिर्फ देखो ना, अपनी नोटबुक उत्ते नाल दी नाल राइट डाउन करते रहो। एंड जिहड़े पी आई ओ कार्ड वाले सिटीजन कार्ड वाले व्यक्ति होंगे ने, उन्होंने ना तो वोट पाने का अधिकार होंगे, ना ही वोटों में खड़े होने का अधिकार है, ना ही वो सरकारी पद ले सकते हैं, ना ही कोई वोट सद की होंगे। पी आई ओ पी कार्ड द्वारा जिहड़े भी व्यक्ति भारतीय मूल नाल संबंधित ने, वह फॉरन में चंगा पैसा कमा रहे हैं, तो वह भारत में आन तो उन्होंने नाल जिहड़े कमाया हुआ पैसा भारत में आवे, तो भारत की अर्थव्यवस्था भी ठीक होवे।
ਪਰ 2015 ਵਿੱਚ ਜਿਹੜਾ PIOP ਸਿਸਟਮ ਨੂੰ ਖਤਮ ਕਰ ਦਿੱਤਾ ਗਿਆ ਸੀ ਤੇ ਇਸ ਦੀ ਜਗ੍ਹਾ ਤੇ ਇੱਕ ਨਵਾਂ ਰੂਲ ਬਣਾਇਆ ਗਿਆ। ਇਸ ਨੂੰ ਆਪਾਂ ਨਵਾਂ ਰੂਲ ਨਹੀਂ ਕਵਾਂਗੇ, ਇੱਕ ਪੁਰਾਣਾ ਰੂਲ ਸੀ ਜਿਸ ਨੂੰ OCI ਦੇ ਨਾਮ ਨਾਲ ਆਪਾਂ ਜਾਣਦੇ ਸੀ, ਉਸ ਵਿੱਚ ਹੀ ਮਰਜ ਕੀਤਾ ਗਿਆ। OIC ਦਾ ਮਤਲਬ ਕੀ ਹੁੰਦਾ? ਓਵਰਸੀਜ਼ ਸਿਟੀਜ਼ਨ ਆਫ ਇੰਡੀਆ। ਇਸ ਵਿੱਚ ਇੰਡੀਅਨ ਸਿਟੀਜ਼ਨ ਦਾ ਕਾਰਡ ਬਣਾਇਆ ਜਾਂਦਾ ਹੈ। ਇਸ ਕਾਰਡ ਦਾ ਵੀ ਕੰਮ ਸੇਮ ਹੀ ਸੀ ਜਿਵੇਂ ਕਿ ਆਪਾਂ PIO ਵਿੱਚ ਦੇਖਿਆ ਹੈ। ਤਾਂ ਇਸ ਵਿੱਚ ਵੀ ਕੀ ਹੁੰਦਾ ਸੀ, ਵਿਦੇਸ਼ੀ ਨਾਗਰਿਕਤਾ ਵਾਲੇ ਵਿਅਕਤੀ ਜਿਨ੍ਹਾਂ ਦੇ ਮਾਤਾ ਪਿਤਾ ਭਾਰਤੀ ਨਾਗਰਿਕ ਸਨ ਉਹਨਾਂ ਨੂੰ ਇਹ ਕਾਰਡ ਭਾਰਤ ਵਿੱਚ ਰਹਿਣ ਲਈ ਦਿੱਤਾ ਜਾਂਦਾ ਸੀ। ਪਰ ਇਹ OCI ਕਾਰਡ ਜਿਹੜਾ ਪਾਕਿਸਤਾਨੀ ਅਤੇ ਬੰਗਲਾਦੇਸ਼ੀ ਵਿਅਕਤੀਆਂ ਨੂੰ ਨਹੀਂ ਦਿੱਤਾ ਜਾਂਦਾ ਸੀ, ਕਿਉਂਕਿ ਇਸ ਜੇ ਇਹਨਾਂ ਨੂੰ ਇਹ ਕਾਰਡ ਪ੍ਰੋਵਾਈਡ ਕਰਵਾ ਦਿੱਤਾ ਜਾਂਦਾ ਤਾਂ ਕਾਫੀ ਆਤੰਕਵਾਦੀ ਯਾਨੀ ਕੋਈ ਕਾਫੀ ਜ਼ਿਆਦਾ ਬੰਬ ਬਲਾਸਟ ਵਗੈਰਾ ਹੋਣ ਦੇ ਚਾਂਸਸ ਇਨਕਰੀਜ਼ ਹੋ ਸਕਦੇ ਨੇ। ਤਾਂ ਕਰਕੇ ਪਾਕਿਸਤਾਨ ਅਤੇ ਬੰਗਲਾਦੇਸ਼ ਨੂੰ OCI ਕਾਰਡ ਨਹੀਂ ਦਿੱਤਾ ਜਾਂਦਾ। OCI ਕਾਰਡ ਸਿਸਟਮ ਕਦੋਂ ਬਣਿਆ ਸੀ? ਇਹ 2005 ਵਿੱਚ ਬਣਿਆ ਸੀ। ਐਗਜ਼ਾਮ ਵਿੱਚ ਇਸ ਬਾਰੇ ਵੀ ਪੁੱਛ ਲਿਆ ਜਾਂਦਾ, ਤਾਂ ਕਰਕੇ ਯਾਦ ਰੱਖ ਲਿਓ। ਇਸ ਸਿਸਟਮ ਵਿੱਚ ਵਿਅਕਤੀ ਨੂੰ ਭਾਰਤ ਵਿੱਚ ਆਉਣ ਲਈ ਵੀਜ਼ਾ ਦੀ ਜ਼ਰੂਰਤ ਨਹੀਂ ਪੈਂਦੀ ਅਤੇ ਨਾ ਹੀ ਵਿਅਕਤੀਆਂ ਨੂੰ FRRO ਵਿੱਚ ਕੋਈ ਵੀ ਆਪਣੀ ਲੋਕੇਸ਼ਨ ਬਾਰੇ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਪਰ ਇਹਨਾਂ ਵਿਅਕਤੀਆਂ ਵਿੱਚ ਨਾ ਤਾਂ ਵੋਟ ਦਾ ਅਧਿਕਾਰ ਹੁੰਦਾ, ਨਾ ਹੀ ਇਲੈਕਸ਼ਨ ਲੜ ਸਕਦੇ, ਨਾ ਹੀ ਗੌਰਮੈਂਟ ਦੀ ਕੋਈ ਹਾਈ ਜੋਬ ਪਾ ਸਕਦੇ ਨੇ। ਹੁਣ ਦੋਸਤੋ ਅੱਗੇ ਚੱਲਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਤੁਹਾਨੂੰ ਦੇਣਾ ਚਾਹਾਂਗਾ। ਜੇ ਤੁਸੀਂ ਡਿਜੀਟਲ ਲਿਟਰੇਸੀ, ਪੰਜਾਬ GK ਐਂਡ ਕਲਚਰ, ਪੋਲਟੀ ਸਾਇੰਸ ਐਂਡ ਕੰਪਿਊਟਰ ਦੀ ਇੰਪੋਰਟੈਂਟ MCQ ਕੁਐਸਚਨਾਂ ਦੀ PDF ਫਾਈਲ ਨੂੰ ਬਾਈ ਕਰਨਾ ਚਾਹੁੰਦੇ ਹੋ ਜਿਸ ਦਾ ਪ੍ਰਾਈਸ ਸਿਰਫ 44 ਰੁਪੀਜ਼ ਹੈ, ਵੀਰ ਇਹ ਮੇਰਾ ਇੰਸਟਾਗ੍ਰਾਮ ID ਨੰਬਰ ਹੈ, ਇਸ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਪੂਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਇਸ ਇੰਪੋਰਟੈਂਟ PDF ਫਾਈਲ ਨੂੰ ਬਾਈ ਕਰ ਸਕਦੇ ਹੋ। ਕਾਫੀ ਕੈਂਡੀਡੇਟ ਨੇ ਇਹ PDF ਫਾਈਲ ਆਲਰੇਡੀ ਬਾਈ ਕਰ ਲਈ ਹੈ। ਜੇ ਤੁਸੀਂ ਵੀ ਆਪਣੇ ਐਗਜ਼ਾਮ ਦੀ ਤਿਆਰੀ ਨੂੰ ਪਰਫੈਕਟ ਬਣਾਉਣਾ ਚਾਹੁੰਦੇ ਹੋ ਤਾਂ ਇਸ PDF ਫਾਈਲ ਨੂੰ ਇੱਕ ਵਾਰੀ ਜ਼ਰੂਰ ਖਰੀਦ ਲਿਓ। ਓਕੇ ਦੋਸਤੋ, ਹੁਣ ਅੱਗੇ ਗੱਲ ਕਰੀਏ। ਹੁਣ ਜਿਹੜੇ ਵੀ ਵਿਅਕਤੀ ਫੋਰਨ ਵਿੱਚ ਗਏ ਨੇ ਉੱਥੇ ਚੰਗਾ ਖਾਸਾ ਪੈਸਾ ਕਮਾ ਰਹੇ ਨੇ, ਹੁਣ ਜੇ ਉਹ ਵਿਅਕਤੀ ਭਾਰਤ ਵਿੱਚ ਪੈਸਾ ਭੇਜਣਾ ਚਾਹੁੰਦਾ ਹੈ ਤਾਂ ਉਸ ਵਾਸਤੇ ਵੀ ਭਾਰਤ ਕੋਲ ਕੁਝ ਤਿਆਰੀਆਂ ਹੋਣੀ ਚਾਹੀਦੀਆਂ ਨੇ। ਤਾਂ ਇਸ ਚੀਜ਼ ਦੀ ਦੇਖ ਰੇਖ ਲਈ ਭਾਰਤ ਵਿੱਚ ਫੀਮਾ ਨਾਮ ਦਾ ਇੱਕ ਐਕਟ ਸਟਾਰਟ ਕੀਤਾ ਗਿਆ ਜਿਸਦਾ ਫੁੱਲ ਫੋਰਮ ਦਾ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਸੀ। ਫੀਮਾ ਐਕਟ ਦਾ ਕੀ ਕੰਮ ਸੀ? ਜੇ ਕੋਈ ਵਿਅਕਤੀ ਵਿਦੇਸ਼ ਵਿੱਚੋਂ ਭਾਰਤ ਵਿੱਚ ਪੈਸਾ ਭੇਜ ਰਿਹਾ ਹੈ ਤਾਂ ਉਸਦੀ ਦੇਖ ਰੇਖ ਦਾ ਕੰਮ ਕਰਦੀ ਸੀ। ਇਹ ਐਕਟ 1999 ਵਿੱਚ ਬਣਾਇਆ ਗਿਆ। ਹੁਣ ਜੇ ਵੀ ਕੋਈ ਵਿਦੇਸ਼ ਗਿਆ ਵਿਅਕਤੀ ਭਾਰਤ ਵਿੱਚ ਪੈਸਾ ਭੇਜਣਾ ਚਾਹੁੰਦਾ ਹੈ ਤਾਂ ਓਬਵੀਅਸ ਜੀ ਗੱਲ ਹੈ, ਉਸਦਾ ਇੱਕ ਬੈਂਕ ਅਕਾਊਂਟ ਹੋਣਾ ਚਾਹੀਦਾ। ਭਾਰਤ ਦੀ ਕਿਸੇ ਵੀ ਬ੍ਰਾਂਚ ਵਿੱਚ ਕੋਈ ਨਾ ਕੋਈ ਬੈਂਕ ਅਕਾਊਂਟ ਤਾਂ ਹੋਵੇਗਾ, ਫਿਰ ਹੀ ਉਹ ਫੋਰਨ ਤੋਂ ਜੇ ਵਿਦੇਸ਼ ਤੋਂ ਆਪਣਾ ਪੈਸਾ ਭਾਰਤ ਵਿੱਚ ਭੇਜ ਸਕੇਗਾ। ਹੁਣ ਵਿਦੇਸ਼ ਤੋਂ ਭਾਰਤ ਵਿੱਚ ਪੈਸਾ ਮੰਗਾਉਣ ਲਈ 3 ਤਰ੍ਹਾਂ ਦੇ ਅਕਾਊਂਟ ਦੀ ਜਿਹੜੀ ਓਪਨਿੰਗ ਸਟਾਰਟ ਕੀਤੀ ਗਈ। ਪਹਿਲਾਂ ਆਪਾਂ ਗੱਲ ਕਰ ਲਈ ਨਾ NRO ਬੈਂਕ ਅਕਾਊਂਟ ਦੇ ਬਾਰੇ, ਜਿਸ ਦਾ ਫੁੱਲ ਮਤਲਬ ਹੁੰਦਾ ਹੈ ਕਿ ਨੋਨ ਰੈਜ਼ੀਡੈਂਸ ਆਰਡੀਨਰੀ ਅਕਾਊਂਟ। ਜਿਹੜੇ NRO ਦੇ ਅਕੋਰਡਿੰਗ ਬੈਂਕ ਅਕਾਊਂਟ ਬਣਾਏ ਜਾਂਦੇ ਸਨ ਉਸ ਵਿੱਚ ਕੀ ਹੁੰਦਾ, ਉਹ ਇੰਡੀਆ ਵਿੱਚ, ਮੰਨ ਲਓ ਇੰਡੀਆ ਵਿੱਚ ਉਸਦਾ ਘਰ ਹੈ, ਉਸਦੀ ਦੁਕਾਨਾਂ ਨੇ ਜਾਂ ਕੋਈ ਬਿਜ਼ਨਸ ਚੱਲ ਰਿਹਾ ਹੈ ਅਤੇ ਇੰਡੀਆ ਵਿੱਚ ਵੀ ਇਨਕਮ ਆਈ ਜਾਂਦੀ ਹੈ ਉਸ ਵਿਅਕਤੀ ਦੀ, ਤਾਂ ਉਹ ਵੀ ਪੈਸਾ ਜਮ੍ਹਾਂ ਕਰ ਸਕਦਾ ਸੀ ਅਤੇ ਫੋਰਨ ਵਿੱਚ ਜੇ ਉਸਦਾ ਕੋਈ ਅਲੱਗ ਬਿਜ਼ਨਸ ਚੱਲ ਰਿਹਾ ਉਸ ਤੋਂ ਵੀ ਕਮਾਈ ਹੁੰਦੀ ਹੈ, ਉਸ ਤੋਂ ਵੀ ਇਨਕਮ ਹੁੰਦੀ ਹੈ, ਉਹ ਵੀ ਪੈਸਾ ਇਸ ਅਕਾਊਂਟ ਵਿੱਚ ਉਹ ਜਮ੍ਹਾਂ ਕਰ ਸਕਦਾ ਸੀ। ਔਰ ਉਹ ਅਕਾਊਂਟ ਖੁਲਵਾ ਤਾਂ ਲੈਂਦਾ ਹੈ ਅਤੇ ਇੰਡੀਆ ਤੋਂ ਵੀ ਇਨਕਮ ਉਹ ਉਸ ਬੈਂਕ ਅਕਾਊਂਟ ਵਿੱਚ ਜਮ੍ਹਾਂ ਕਰਾਈ ਜਾਂਦਾ ਹੈ ਅਤੇ ਫੋਰਨ ਤੋਂ ਵੀ ਜਿਹੜੀ ਇਨਕਮ ਉਹ ਜਨਰੇਟ ਕਰ ਰਿਹਾ ਉਹ ਵੀ ਇੱਕ ਹੀ ਬੈਂਕ ਅਕਾਊਂਟ ਵਿੱਚ ਜਮ੍ਹਾਂ ਕਰਾਉਂਦਾ ਰਹਿੰਦਾ ਹੈ। ਤਾਂ ਹੁਣ ਉਸਦਾ ਇਸ ਨੂੰ ਕੀ ਨੁਕਸਾਨ ਸੀ? ਇਸ ਅਕਾਊਂਟ 'ਤੇ ਉਸ ਨੂੰ ਇਨਕਮ ਟੈਕਸ ਭਰਨਾ ਪੈਂਦਾ ਸੀ। ਹੁਣ ਇਸ ਇਨਕਮ ਟੈਕਸ ਤੋਂ ਬਚਣ ਲਈ ਸੈਕਿੰਡ ਟਾਈਪ ਦਾ ਜਿਹੜਾ ਬੈਂਕ ਅਕਾਊਂਟ ਦੀ ਓਪਨਿੰਗ ਕੀਤੀ ਜਾਣ ਲੱਗੀ ਜਿਸ ਨੂੰ NRE ਯਾਨੀ ਨੋਨ ਰੈਜ਼ੀਡੈਂਸ ਐਕਸਟਰਨਲ ਬੈਂਕ ਅਕਾਊਂਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਕਾਊਂਟ ਵਿੱਚ ਕੇਵਲ ਉਹੀ ਪੈਸਾ ਜਮ੍ਹਾਂ ਕਰਾ ਸਕਦਾ ਹੈ ਜੋ ਵਿਅਕਤੀ ਨੇ ਵਿਦੇਸ਼ ਵਿੱਚੋਂ ਕਮਾਇਆ ਹੈ ਜਾਂ ਫੋਰਨ ਕਰੰਸੀ ਕਮਾਈ ਹੈ, ਸਿਰਫ ਉਹੀ ਪੈਸਾ ਇਸ ਅਕਾਊਂਟ ਵਿੱਚ ਉਹ ਜਮ੍ਹਾਂ ਕਰਾ ਸਕਦਾ ਹੈ ਅਤੇ ਇਸ 'ਤੇ ਕੋਈ ਵੀ ਇਨਕਮ ਟੈਕਸ ਨਹੀਂ ਲੱਗਦਾ ਸੀ, ਕਿਉਂਕਿ ਵਿਦੇਸ਼ ਵਿੱਚੋਂ ਪੈਸਾ ਕਮਾ ਰਿਹਾ ਕੋਈ ਬੰਦਾ ਅਤੇ ਭਾਰਤ ਵਿੱਚ ਭੇਜ ਰਿਹਾ। ਇਸ ਨਾਲ ਕੀ ਹੁੰਦਾ, ਭਾਰਤ ਨੂੰ ਵੀ ਫਾਇਦਾ ਹੁੰਦਾ, ਭਾਰਤ ਦੀ ਅਰਥ ਵਿਵਸਥਾ ਮਜ਼ਬੂਤ ਹੁੰਦੀ ਹੈ। ਤਾਂ ਕਰਕੇ ਸਰਕਾਰ ਨੇ ਇਹ ਫਾਇਦਾ ਦਿੱਤਾ ਹੈ ਕਿ ਜੇ ਤੁਸੀਂ ਫੋਰਨ ਦਾ ਪੈਸਾ ਭੇਜ ਰਹੇ ਹੋ ਭਾਰਤ ਵਿੱਚ ਤਾਂ ਤੁਹਾਨੂੰ ਕੋਈ ਵੀ ਇਨਕਮ ਟੈਕਸ ਭਰਨ ਦੀ ਜ਼ਰੂਰਤ ਨਹੀਂ ਹੈ। ਇਸ ਤੋਂ ਬਾਅਦ ਆਪਾਂ ਥਰਡ ਬੈਂਕ ਅਕਾਊਂਟ ਟਾਈਪ ਦੀ ਗੱਲ ਕਰੀਏ, FCNR ਯਾਨੀ ਫੋਰਨ ਕਰੰਸੀ ਨੋਨ ਰੈਜ਼ੀਡੈਂਸ ਅਕਾਊਂਟ। ਹੁਣ ਇਸ ਅਕਾਊਂਟ ਬਾਰੇ ਧਿਆਨ ਨਾਲ ਸਮਝੋ, ਜਿਵੇਂ ਕਿ ਕੋਈ ਫੋਰਨ ਵਿੱਚ ਕੋਈ ਬਿਜ਼ਨਸਮੈਨ ਹੈ ਜਾਂ ਕੋਈ ਸੋਫਟਵੇਅਰ ਇੰਜੀਨੀਅਰ ਹੈ, ਕੋਈ ਵੀ ਕੋਈ ਆਪਣਾ ਸੋਫਟਵੇਅਰ ਪੂਰੇ ਇੰਡੀਆ ਵਿੱਚ ਪੂਰੀ ਅਲੱਗ ਅਲੱਗ ਕੰਟਰੀਆਂ ਵਿੱਚ ਆਪਣਾ ਪ੍ਰੋਡਕਟ ਨੂੰ ਸੈਲ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਉਸ ਦੇਸ਼ ਦੀ ਕਰੰਸੀ ਦੇ ਅਕੋਰਡਿੰਗ ਹੀ ਡੀਲ ਕਰਨੀ ਪਵੇਗੀ। ਇਗਜ਼ੈਂਪਲ ਆਪਾਂ ਕਿਸੇ ਪੈੱਨ ਦੀ ਗੱਲ ਕਰ ਲੈਂਦੇ, ਕੋਈ ਪੈੱਨ ਹੈ, ਕੋਈ ਇੰਟਰਨੈਸ਼ਨਲ ਬ੍ਰਾਂਡ ਹੈ, ਉਹ ਪੈੱਨ ਜੇ ਆਪਾਂ ਅਮੈਰੀਕਾ ਦੀ ਗੱਲ ਕਰੀਏ ਤਾਂ ਉੱਥੇ ਉਹ $2 ਜਾਂ $3 ਦਾ ਹੈ,
ਅਤੇ ਭਾਰਤ ਵਿੱਚ ਆ ਕੇ ਉਸਨੂੰ ਡੋਲਰ ਵਿੱਚ ਕਨਵਰਟ ਕਰਨਾ ਪਵੇਗਾ ਅਤੇ ਉਸਦੀ ਅਮਾਊਂਟ ਰੁਪੀਸ ਵਿੱਚ ਕਨਵਰਟ ਕਰਨੀ ਪਵੇਗੀ ਤਾਂ ਹੀ ਜਿਹੜਾ ਕਿ ਫਿਕਸ ਅਮਾਊਂਟ ਉਸਨੂੰ ਪ੍ਰਾਪਤ ਹੋਵੇਗਾ। ਚੀਜ਼ ਨੂੰ ਦੇਖਦੇ ਹੋਏ FCNR ਬੈਂਕ ਅਕਾਊਂਟ ਓਪਨਿੰਗ ਦੀ ਸ਼ੁਰੂਆਤ ਕੀਤੀ ਗਈ। ਇਸ ਵਿੱਚ ਹੁੰਦਾ ਕਿ ਅਸੀਂ ਜੇ ਤੁਸੀਂ ਡੋਲਰ ਵਿੱਚ ਪੈਸਾ ਇਸ ਅਕਾਊਂਟ ਵਿੱਚ ਪਾ ਰਹੇ ਹੋ ਤਾਂ ਤੁਸੀਂ ਡੋਲਰ ਵਿੱਚ ਕਢਵਾ ਵੀ ਸਕਦੇ ਹੋ, ਜੇ ਤੁਸੀਂ ਦਰਿਆਮ ਵਿੱਚ ਪਾ ਰਹੇ ਹੋ ਜਾਂ ਪਾਊਂਡ ਵਿੱਚ ਪਾ ਰਹੇ ਹੋ ਤਾਂ ਉਸੇ ਫੋਰਮ 'ਚ ਉਸੇ ਕਰੰਸੀ ਦੀ ਫੋਰਮ 'ਚ ਪੈਸਾ ਕਢਵਾ ਸਕਦੇ ਹੋ। ਜੇ ਤੁਸੀਂ ਰੁਪੀਜ਼ ਵਿੱਚ ਇਸ ਵਿੱਚ ਪੈਸਾ ਪਾ ਰਹੇ ਹੋ ਤਾਂ ਰੁਪੀਜ਼ ਵਿੱਚ ਹੀ ਪੈਸੇ ਵਾਪਸ ਲੈ ਸਕਦੇ ਸੀ। ਹੁਣ ਜਿਵੇਂ ਆਪਾਂ ਜੇ ਡੋਲ ਫੋਰਨ ਤੋਂ ਆਪਾਂ ਡੋਲਰ ਵਿੱਚ ਸੈਂਡ ਕਰਦੇ ਹਾਂ ਤਾਂ ਇੱਧਰ ਆ ਕੇ ਉਹ ਰੁਪਏ ਵਿੱਚ ਕਨਵਰਟ ਹੋ ਜਾਂਦਾ, ਜੇ ਆਪਾਂ ਇੱਧਰੋਂ ਰੁਪੀਜ਼ ਵਿੱਚ ਕਨਵਰਟ ਕਰਦੇ ਹਾਂ ਤਾਂ ਫੋਰਨ ਵਿੱਚ ਜਾ ਕੇ ਉਹ ਡੋਲਰ ਬਣ ਜਾਂਦੇ ਨੇ। ਤਾਂ ਇਹਨਾਂ ਅਕਾਊਂਟਸ ਦੀ ਜ਼ਰੂਰਤ ਉਹਨਾਂ ਨੂੰ ਪੈਂਦੀ ਹੈ ਜਿਨ੍ਹਾਂ ਵਿਅਕਤੀਆਂ ਨੇ ਐਕਸਟਰਨਲ ਵਪਾਰ ਕਰਨਾ ਹੁੰਦਾ ਹੈ, ਕੰਟਰੀ ਟੂ ਕੰਟਰੀ ਕੋਈ ਬਿਜ਼ਨਸ ਕਰਨਾ ਹੁੰਦਾ ਹੈ। ਤਾਂ ਹੁਣ ਕੁਝ ਆਪਾਂ ਪੁਆਇੰਟ ਧਿਆਨ ਨਾਲ ਪੜ੍ਹ ਲੈਂਦੇ ਹਾਂ। ਜੇ ਨੋਰਮਲ ਬੈਂਕ ਅਕਾਊਂਟ ਵਿੱਚ ਆਪਾਂ ਵਿਦੇਸ਼ ਤੋਂ ਪੈਸਾ ਮੰਗਵਾ ਰਹੇ ਹਾਂ ਤਾਂ ਆਪਾਂ ਨੂੰ IFSC ਕੋਡ ਪਲੱਸ ਸਵਿਫਟ ਕੋਡ ਦੀ ਜ਼ਰੂਰਤ ਪੈਂਦੀ ਹੈ। ਉਹ ਦੋਸਤੋ ਸੈਕਿੰਡ ਗੱਲ ਕਰੀਏ, ਜੇ ਨੋਰਮਲ ਬੈਂਕ ਅਕਾਊਂਟ ਆਪਾਂ ਭਾਰਤ ਤੋਂ ਜਾਂ ਭਾਰਤ ਦੇ ਕਿਸੇ ਸਟੇਟ ਵਿੱਚੋਂ ਕਿਸੇ ਦੂਸਰੇ ਸਟੇਟ ਵਿੱਚ ਪੈਸਾ ਭੇਜਦੇ ਹਾਂ ਜਾਂ ਪੈਸਾ ਮੰਗਵਾ ਰਹੇ ਹਾਂ ਜਾਂ ਪੈਸਾ ਆਪਾਂ ਲੈ ਰਹੇ ਹਾਂ ਕਿਸੇ ਵੀ ਤਰ੍ਹਾਂ ਦਾ, ਤਾਂ ਸਿਰਫ ਆਪਾਂ ਨੂੰ IFSC ਕੋਡ ਦੀ ਜ਼ਰੂਰਤ ਹੁੰਦੀ ਹੈ। ਓਕੇ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਲਾਸ ਸਮਝ 'ਚ ਆ ਗਈ ਹੋਵੇਗੀ। ਜੇ ਸਮਝ 'ਚ ਆ ਗਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਵੀਡੀਓ ਵਿੱਚ ਯੈਸ ਲਿਖ ਕੇ ਕਮੈਂਟ ਜ਼ਰੂਰ ਕਰ ਦਿਓ।